ਦਾ ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਣੇ ਘਰ ਵਧੀਆ ਹੋਵੋਗੇ ਤੇ ਅੱਜ ਆਪਾਂ ਫੇਰ ਗੱਡੀ ਲੈ ਕੇ ਆਏ ਆ ਇੱਕ ਨਵੀਂ ਈਸੂਜ਼ੂ ਡੀਮੈਕਸ ਜਿਹੜੀ ਫੁੱਲੀ ਮਤਲਬ ਕਹਿੰਦਾ ਨਾ ਭਾਜੀ ਵੱਲੋਂ ਅਲੋਏ ਵੀਲਸ ਤੋਂ ਲੈ ਕੇ ਅੰਦਰ ਐਂਡਰੋਇਡ ਇਹ ਕੰਮ ਹੋ ਚੁੱਕਿਆ ਮਤਲਬ ਆਪਾਂ ਫੁੱਲੀ ਮੋਡੀਫਾਈਡ ਤੇ ਨਹੀਂ ਕਹਿ ਸਕਦੇ ਹਲੇ ਹਨਾ ਕਿਉਂਕਿ ਹਲੇ ਵਰਕ ਇਨ ਪ੍ਰੋਸੈਸ ਹੈ ਬਾਕੀ ਮੇਰੇ ਨਾਲ ਅਲੋਏ ਕਿੰਗ ਖੜਾ ਭਰਾ ਮੇਰਾ ਤੇ ਭਰਾ ਜੀ ਸਭ ਤੋਂ ਪਹਿਲਾਂ ਦੁਕਾਨ ਦਾ ਨਾਮ ਹੈ ਖਾਲਸਾ ਟਾਇਰ ਫਿਰ ਆਪਣਾ ਦੁਕਾਨ ਦਾ ਸਾਰਾ ਇੱਕ ਵਾਰ ਦੱਸਿਆ ਜਾਵੇ ਭਾਜੀ ਸਾਡੀ ਸ਼ਾਪ ਦਾ ਨਾਮ ਹੈ ਜੀ ਖਾਲਸਾ ਟਾਇਰ ਇਹ ਨੀਅਰ ਕਮਲ ਪੈਲਸ ਹੋਟਲ ਇਨ ਫਰੰਟ ਆਫ ਗੁਰਦੁਆਰਾ ਸਾਹਿਬ ਜਲੰਧਰ ਜੀ ਤੇ ਵੀਰ ਆਪਣਾ ਫੋਨ ਨੰਬਰ ਮੇਰਾ ਫੋਨ ਨੰਬਰ ਹੈ ਜੀ 9814500046 9041464646 ਇਹ ਦੋ ਨੰਬਰ ਹੈ ਦੋਨੋਂ ਨੰਬਰ ਤੁਸੀਂ ਕੰਟੈਕਟ ਕਰ ਸਕਦੇ ਹੈਗੇ ਹੋ ਤੇ ਹੁਣ ਆਪਾਂ ਜ਼ਿਆਦਾ ਟਾਈਮ ਨਹੀਂ ਵੇਸਟ ਕਰਦੇ ਤੁਹਾਡੇ ਲਈ ਸਭ ਤੋਂ ਪਹਿਲਾਂ ਗੱਡੀ ਲੈ ਕੇ ਆਉਂਦੇ ਹੈਗੇ ਤੇ ਚੈਨਲ ਭਾਈ ਜ਼ਰੂਰ ਕਰਨਾ ਸਬਸਕ੍ਰਾਈਬ ਹਨਾ ਤੇ ਇੰਸਟਾਗ੍ਰam ਆਈਡੀ ਦੋਨੋਂ ਆਪਾਂ ਦੱਸ ਦੇ ਇੱਕ ਹੈਗੀ modified_hub2021 ਤੇ ਖਾਲਸਾ ਟਾਇਰ ਦੀ ਜਿਹੜੀ ਹੈ ਦੂਜੀ ਹੈ ਜੀ ਖਾਲਸਾ ਟਾਇਰਸ ਇੱਕ ਹੈ ਜੀ modified_hub2021 ਠੀਕ ਹੈ ਇਹ ਦੋਨੋਂ ਹੈਗੀਆਂ ਤੇ ਆਪਾਂ ਤਾਕੀ ਪਹਿਲੇ ਬੰਦ ਕਰ ਦਿੰਦੇ ਹੈਗੇ ਪਹਿਲੇ ਤੁਹਾਨੂੰ ਸਾਰਾ ਕੁਝ A to Z ਦੱਸਦੇ ਆ ਤੇ ਸਭ ਤੋਂ ਪਹਿਲਾਂ ਅੱਜ ਜੋ ਸਭ ਤੋਂ ਪਹਿਲੀ ਮੋਡੀਫਿਕੇਸ਼ਨ ਇਹ 'ਚ ਹੋਈ ਗਈ ਹੈ ਉਹ ਕਹੀ ਗਈ ਹੈ ਪਹਿਲੇ ਅਲੋਏ ਵੀਲਸ ਟਾਇਰ ਤੋਂ ਤੇ ਭਾਅ ਜੀ ਮੇਰੇ ਨਾਲ ਹੈ ਭਾਅ ਜੀ ਮੇਨ ਚੀਜ਼ ਦੱਸੀ ਜਾਵੇ ਕਿੰਨੇ ਇੰਚਿਸ ਅਲੋਏ ਵੀਲ ਇਹਦੇ ਕੰਪਨੀ ਵੱਲੋਂ ਆਉਂਦੇ ਨੇ ਭਾਅ ਜੀ ਇਹਦੇ ਵਿੱਚ 16 ਇੰਚਿਸ ਆਉਂਦੇ ਨੇ ਟਾਇਰ ਤੇ ਨਾਲ ਇਹਦੇ ਵਿੱਚ ਰਿਮ ਆਉਂਦੇ ਨੇ ਤੇ ਇਹਦੇ ਵਿੱਚ ਆਪਾਂ ਹੁਣ ਤੁਸੀਂ ਆਹ ਦੇਖੋ ਜੀ ਆਪਾਂ 18 ਇੰਚਿਸ ਇੰਸਟਾਲ ਕੀਤਾ ਵਿਦ ਬ੍ਰਾਂਡਡ ਟਾਇਰ ਇਹ ਬਲੈਕ ਮਸ਼ੀਨ ਦਾ ਅਲੋਏ ਆ ਵਿਦਆਊਟ ਸਪੇਸਰ ਆਪਾਂ ਅਲੋਏ ਫਿੱਟ ਕੀਤਾ ਜੀ ਤੇ ਇਹ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਪਿੱਛੋਂ ਹੱਬ ਨੂੰ ਵੀ ਥੋੜਾ ਕਲਰਫੁਲ ਜਿਹਾ ਕਰਤਾ ਪੇਂਟ ਕਰਕੇ ਵਾਈਟ ਕਲਰ ਹੈ ਤੇ ਅਲੋਏ ਦਾ ਕਲਰ ਹੈ ਬਲੈਕ ਮਸ਼ੀਨ ਤੇ ਉਹਦੇ ਨਾਲ ਰੈੱਡ ਦੀ ਥੋੜੀ ਜਿਹੀ ਗ੍ਰੇਸ ਆ ਰਹੀ ਹੈ ਇਹਦੀ ਹੱਬ ਨੂੰ ਅਸੀਂ ਪੇਂਟ ਕਰਕੇ ਤੇ ਆਫਟਰ ਦੈਟ ਇਹਦੇ ਵਿੱਚ ਆਪਾਂ ਜੀ ਬ੍ਰਾਂਡਡ ਟਾਇਰ ਪਾਇਆ ਯੋਕੋਹਾਮਾ ਦਾ ਜੀਓਲੈਂਡਰ ਕਿ ਕਸਟਮਰ ਦੀ ਚੁਆਇਸ ਸੀਗੀ ਕਿ ਅਸੀਂ ਬ੍ਰਾਂਡਡ ਟਾਇਰ ਹੀ ਪਾਉਣਾ ਠੀਕ ਆ ਤਾਂ ਕਿ ਸਾਨੂੰ ਉਹਨਾਂ ਦੀ ਰਾਈਡ ਜ਼ਿਆਦਾ ਆ ਥੋੜਾ ਕਿਸੇ ਵੇਲੇ ਸਮ ਟਾਈਮਸ ਥੋੜਾ ਜਿਹਾ ਭਾਰ ਵੀ ਆਪਾਂ ਇਹਦੇ ਵਿੱਚ ਲੋਡ ਕਰ ਸਕਦੇ ਆ ਤੇ ਉਹਦੇ ਵਿੱਚ ਕੀ ਹੈ ਆਪਣਾ ਟਾਇਰ ਥੋੜਾ ਬੈਟਰ ਪਰਫਾਰਮੈਂਸ ਦੇਗਾ ਕਸਟਮਰ ਨੂੰ ਤੇ ਭਾਈ ਚਾਰ ਪੰਜ ਚੀਜ਼ਾਂ ਆਪਾਂ ਪੁੱਛਾਂਗੇ ਜਿੱਦਾਂ ਕਿ ਅੱਜ ਕੱਲ੍ਹ ਮੁੰਡੇ ਈਸੂਜ਼ੂ ਨੂੰ 20 ਇੰਚ ਵੀ ਪਾ ਲੈਂਦੇ ਆ ਪਰ ਉਹ ਫਿਰ ਭਾਰ ਢੋਣ ਲਈ ਨਹੀਂ ਗੱਡੀ ਹੁੰਦੀ ਨਾ ਭਾਰ ਢੋਣ ਵਾਸਤੇ ਨਹੀਂ ਹੈਗੀ ਜੀ ਅਸੀਂ ਕਸਟਮਰ ਨੂੰ ਕਿਹਾ ਸੀਗਾ ਫੋਰ 20 ਇੰਚਸ ਬਟ ਦੇ ਪ੍ਰੈਫਰਡ ਕਿ ਨਹੀਂ ਅਸੀਂ 18 ਇੰਚਸ ਹੀ ਪਾਉਣਾ ਉਹਨਾਂ ਦਾ ਥੋੜਾ ਜਿਹਾ ਕੰਮ ਵੀ ਹੈ ਇਨ ਕੰਮ ਵੀ ਲੈਣਾ ਤੇ ਲੁੱਕ ਵੀ ਵਧੀਆ ਬਣਾਉਣੀ ਹੈ ਗੱਡੀ ਦੀ ਦੈਟਸ ਵਾਈ ਆਪਾਂ 18 ਇੰਚਸ ਪ੍ਰੈਫਰ ਕੀਤਾ ਉਹਨਾਂ ਤੇ ਇਹ ਇਨਾ ਸਾਈਜ਼ ਬਿਲਕੁਲ ਪਰਫੈਕਟ ਹੈ ਹਾਂਜੀ ਬਿਲਕੁਲ ਪਰਫੈਕਟ ਸਾਈਜ਼ ਹੈ ਜੀ ਤੇ ਕੰਪਨੀ ਵੱਲੋਂ ਕੀ ਸਾਈਜ਼ ਤੁਸੀਂ ਦੱਸਿਆ ਆਉਂਦਾ ਮੈਨੂੰ ਆਉਂਦਾ ਜੀ ਇਹਨਾਂ ਨੂੰ 205R16 ਆਉਂਦਾ ਵਿਦ ਰਿਮਸ ਤੇ ਤੁਸੀਂ ਰਿਮ ਦੇਖ ਸਕਦੇ ਹੋ ਜਿਹੜੇ ਨਾਲ ਆਉਂਦੇ ਆ ਕੰਪਨੀ ਦੇ ਆਲ ਓਰੀਜਨਲ ਰਿਮਸ ਆ ਠੀਕ ਆ ਆ ਨਾਲ ਆਉਂਦੇ ਆ ਤੇ ਅਸੀਂ ਇਹਨਾਂ ਨੂੰ ਅਲੋਏਜ਼ ਇੰਸਟਾਲ ਕੀਤੇ ਆ ਜੀ ਨਾਲ ਤੇ ਇੱਕ ਵਾਰ ਪਿੱਛੇ ਹੋ ਕੇ ਮੈਂ ਪੂਰੀ ਲੁੱਕ ਦਿਖਾਣਾ ਇਹਦੀ ਮਤਲਬ ਗੱਡੀ ਦੀ ਨਾ ਲੁੱਕ ਮਤਲਬ ਘੈਂਟ ਬਹੁਤ ਜ਼ਿਆਦਾ ਆ ਰਹੀ ਹੈ ਤੇ ਜੋ ਕਿ ਅਲੋਏ ਦਾ ਮੇਰੇ ਅਕੋਰਡਿੰਗਲੀ ਔਰ ਭਾਈ ਦੇ ਅਕੋਰਡਿੰਗਲੀ 18 ਇੰਚ ਦਾ ਕਿਸੇ ਸਮਾਨ ਢੋਣਾ ਤੇ ਬੈਸਟ ਹੈ ਬੈਸਟ ਪਰਫਾਰਮੈਂਸ ਵਾਸਤੇ ਚੀਜ਼ ਹੈ ਜੀ ਇਹਦੇ ਨਾਲ ਆਪਣੀ ਕਾਰ ਦੀ ਲੁੱਕ ਵੀ ਵਧੀਆ ਆਏਗੀ ਤੇ ਇਹਦੇ ਨਾਲ ਆਪਾਂ ਕਾਰ ਦੇ ਵਿੱਚ ਵੇਟ ਵੀ ਪਾ ਸਕਦੇ ਹਾਂ ਠੀਕ ਹੈ ਇਹਦੇ ਨਾਲ ਵਧੀਆ ਪਰਫਾਰਮੈਂਸ ਵੀ ਰਹੇਗੀ ਤੇ ਆਪਣਾ ਕੰਮ ਵੀ ਹੁੰਦਾ ਰਹੇਗਾ ਠੀਕ ਹੈ ਇਹ ਚੀਜ਼ ਸੀ ਸਪੈਸ਼ਲੀ ਤੇ ਉਸ ਤੋਂ ਬਾਅਦ ਭਾਈ ਨੂੰ ਪੁੱਛਦੇ ਹਾਂ ਭਾਜੀ ਅਰਾਊਂਡ ਆਪਾਂ ਅਗਰ ਗੱਲ ਕਰੀਏ ਇਹਦਾ ਬਜਟ ਕਿੰਨੇ ਤੱਕ ਦਾ ਪਹੁੰਚ ਜਾਂਦਾ ਬਜਟ ਤੇ ਭਾਜੀ ਅਕੋਰਡਿੰਗ ਟੂ ਕਸਟਮਰ ਹੈ ਇਹ 35000 ਤੋਂ 18 ਇੰਚਸ ਅਲੋਏ ਸਟਾਰਟ ਹੋ ਜਾਂਦੇ ਆ ਠੀਕ ਹੈ ਤੇ ਆਫਟਰ ਦੈਟ 42000 ਤੱਕ ਅਲੋਏ ਆ ਅਕੋਰਡਿੰਗ ਟੂ ਡਿਜ਼ਾਈਨ ਵੀ ਕਸਟਮਰ ਨੇ ਕਿਦਾਂ ਦਾ ਪਾਉਣਾ ਡਿਜ਼ਾਈਨ ਠੀਕ ਹੈ ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਆਫਰੋਡ ਅਲੋਏ ਲੁੱਕ ਪਾਇਆ ਤੇ ਇਹ ਥੋੜਾ ਜਿਹਾ ਫਲੈਟ ਹੈ ਡੀਪ ਨਹੀਂ ਹੈਗਾ ਕਸਟਮਰ ਦੀ ਚੁਆਇਸ ਸੀ ਕਿ ਕਾਰ ਦੀ ਬਾਡੀ ਲਾਈਨ ਤੋਂ ਬਾਹਰ ਨਹੀਂ ਆਉਣਾ ਚਾਹੀਦਾ ਇਹ ਚੀਜ਼ ਤੇ ਮੈਂ ਦਿਖਾ ਸਕਦਾ ਤੁਹਾਨੂੰ ਦੇਖ ਸਕਦੇ ਬਾਡੀ ਲਾਈਨ ਦੇ ਬਿਲਕੁਲ ਅੰਦਰ ਆ ਤਾਂ ਲੁੱਕ ਵੀ ਪੂਰੀ ਪੂਰੀ ਮਿਲ ਰਹੀ ਹੈ ਤੇ ਇਸ ਚੀਜ਼ ਇੱਕ ਹੋਰ ਚੀਜ਼ ਆਪਾਂ ਪੁੱਛਣੀ ਜ਼ਰੂਰ ਚਾਹਾਂਗੇ ਇਹਨੂੰ ਆਪਾਂ 18 ਇੰਚ ਪਾਇਆ ਤੇ ਇਹਦੇ ਵਿੱਚ ਕੋਈ ਲਿਫਟ ਕਰਨ ਦੀ ਲੋੜ ਪਈ ਨਹੀਂ ਕੋਈ ਲਿਫਟ ਕਰਨ ਦੀ ਲੋੜ ਨਹੀਂ ਪਈ ਇਹ ਭਾਜੀ ਇਹਦੇ ਵਿੱਚ ਕੀ ਆ ਆਪਾਂ ਟਾਇਰ ਸਾਈਜ਼ ਪਾਇਆ 255/60/18 ਜਿਹਦੇ ਨਾਲ ਨਾ ਫਰੰਟ ਤੋਂ ਤੁਸੀਂ ਦੇਖ ਸਕਦੇ ਹੋ ਨਾ ਮਤਲਬ ਟਰਨ ਕਰਨ 'ਚ ਵੀ ਕੋਈ ਪ੍ਰੋਬਲਮ ਨਹੀਂ ਆਏਗੀ ਤੇ ਪ੍ਰੋਪਰ ਗੱਡੀ ਚੱਲੇਗੀ ਜੀ ਵਧੀਆ ਜੇ ਆਪਾਂ 20 ਇੰਚਸ ਅਪਡੇਟ ਕਰਦੇ ਆ ਇਹਨੂੰ ਤੇ ਫਿਰ ਲਿਫਟ ਕਰਨ ਦੀ ਲੋੜ ਪੈਂਦੀ ਆ ਥੋੜਾ ਬਹੁਤਾ ਤੇ ਦੇਖੋ ਜੀ ਕਰਨਾ ਹੀ ਪੈਂਦਾ ਐਡਜਸਟਮੈਂਟ ਬਾਕੀ ਉਹਦੇ ਵਿੱਚ ਕੀ ਆ ਆਪਾਂ ਥੋੜਾ ਲੋਡ ਨਹੀਂ ਢੋ ਸਕਦੇ ਕਾਰ ਦੇ ਵਿੱਚ ਇਹਦੇ ਵਿੱਚ ਕੀ ਆਪਣੀ ਪ੍ਰੋਪਰ ਆਪਾਂ weight ਵੀ ਪਾ ਸਕਦੇ ਆ ਕਸਟਮਰ ਦੀ ਰਾਈਡ ਪਰਫਾਰਮੈਂਸ ਵੀ ਵਧੀਆ ਸਸਪੈਂਸ਼ਨ ਈਚ ਐਂਡ ਐਵਰੀਥਿੰਗ ਵਿਲ ਬੀ ਪਰਫੈਕਟ ਠੀਕ ਹੈ ਇਹ ਚੀਜ਼ ਬਹੁਤ ਵਧੀਆ ਲੱਗੀ ਮੈਨੂੰ ਜੋ ਕਿ ਭਾਈ ਦੀ ਹਮੇਸ਼ਾ ਇਹ ਚੀਜ਼ ਖਾਸੀਅਤ ਰਹਿੰਦੀ ਆ ਐਡਵਾਈਸ ਵੀ ਉਹ ਚੀਜ਼ ਕਰਨਗੇ ਜੋ ਕਿ ਤੁਹਾਡੀ ਗੱਡੀ ਲਈ ਸੂਟੇਬਲ ਹੋਣ ਤੇ ਵਧੀਆ ਰਹਿਣ ਠੀਕ ਹੈ ਤੇ ਇੱਕ ਚੀਜ਼ ਮੈਂ ਹੋਰ ਤੁਹਾਨੂੰ ਆ ਸਾਰਿਆਂ ਨੂੰ ਇੱਕ ਚੀਜ਼ ਹੈ ਜਰੂਰ ਦੱਸਣਾ ਚਾਹਾਂਗਾ ਕਿ ਭਾਈ ਮੇਰੇ ਨਾਲ ਖੜੇ ਨੇ ਭਾਈ ਇੱਕ ਚੀਜ਼ ਦੱਸਿਓ ਕਿ ਕੋਈ ਆਂਦਾ ਕਹਿੰਦਾ ਕਿ ਮੇਰੀ ਗੱਡੀ ਘੱਟ ਕਿਲੋਮੀਟਰ ਚੱਲਦੀ ਆ ਤੇ ਫਿਰ ਤੇ ਆਪਾਂ ਐਡਵਾਈਸ ਕਰਦੇ ਕਿ ਹਾਈ ਮਤਲਬ ਜਾ ਸਕਦੇ ਹਾਈ ਲੈਵਲ ਹਾਈ ਪ੍ਰੋਫਾਈਲ ਟਾਇਰ ਪਾਉਣ ਦੀ ਆਪਾਂ ਉਹਨਾਂ ਨੂੰ ਐਡਵਾਈਸ ਕਰਦੇ ਆ ਫਿਰ ਕਿ ਹਾਂਜੀ ਤੁਸੀਂ ਲੋ ਪ੍ਰੋਫਾਈਲ ਜਾ ਸਕਦੇ ਹੋ ਕਿ ਗੱਡੀ ਬਹੁਤ ਘੱਟ ਚੱਲਦੀ ਹੈ ਹੈਨਾ ਹਾਂ ਅਗਰ ਬਹੁਤ ਘੱਟ ਚੱਲਦੀ ਹੈ ਫਿਰ ਆਪਾਂ ਜ਼ਰੂਰ ਚਲਾ ਸਕਦੇ ਹਾਂ ਬਟ ਕਸਟਮਰ ਵਾਸ ਸੇਇੰਗ ਕਿ ਉਹਨਾਂ ਦਾ ਭਾਰ ਦਾ ਵੀ ਕੰਮ ਹੈ ਥੋੜਾ ਉਹਨਾਂ ਨੇ ਇਹਦੇ ਵਿੱਚ ਭਾਰ ਵੀ ਢੋਣਾ ਦੈਟਸ ਵਾਈ ਆਪਾਂ ਉਹਨਾਂ ਨੂੰ ਉੱਚਾ ਟਾਇਰ ਥੋੜਾ ਦਿੱਤਾ ਹੈ ਠੀਕ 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 ਵਧੀਆ ਦਿੱਤੀ ਹੈ ਟਾਇਰ ਦੀ ਠੀਕ ਹੈ ਜਿਹਦੇ ਨਾਲ ਕੱਲ ਨੂੰ ਕੋਈ ਖੱਡੇ ਖੁੱਡੇ ਦੇ ਵਿੱਚ ਵੱਜ ਕੇ ਉਹਨਾਂ ਦੇ ਟਾਇਰ ਨੂੰ ਕੋਈ ਪਰੇਸ਼ਾਨੀ ਨਾ ਆਏ
शांत वाले एरिया चाके शूट किया है। सही गल है भाजी? बिल्कुल बिल्कुल। अगर प्लेस अच्छी लगी हुई वीडियो अच्छी लगी प्लीज लाइक शेयर कमेंट जरूर करो। तो बाकी मिलते हैं हम शॉप पे। ਤੇ ਇੱਕ ਚੀਜ਼ ਪੁੱਛਾਂਗੇ ਕਿ 10 ਵਿੱਚੋਂ ਕੋਈ ਨੰਬਰ ਦੇਣਾ ਚਾਹੋਗੇ ਤੇ ਸਾਡੇ ਭਰਾਵਾਂ ਨੂੰ ਕਿੰਨਾ ਦੋਗੇ? 10 ਚੋਂ 10 ਹੀ 10 ਹੈ ਭਾਈ। ਫੁੱਲ ਵੱਡਾ ਫੁੱਲ ਨੰਬਰ ਲੈ ਗਏ ਨੇ। ਇਸ ਚੀਜ਼ ਤੇ ਭਾਈ ਤੇ ਇੱਕ ਚੀਜ਼ ਜਰੂਰ ਪੁੱਛਾਂਗੇ ਦੁਆਰਾ ਐਡਰੈਸ ਤੇ ਫੋਨ ਨੰਬਰ ਆਪਾਂ ਦੱਸਿਆ ਜਾਵੇ। ਸਾਡਾ ਐਡਰੈਸ ਹੈ ਜੀ ਨੀਅਰ ਕਮਲ ਪੈਲਸ ਹੋਟਲ ਇਨ ਫਰੰਟ ਆਫ ਗੁਰਦੁਆਰਾ ਸਾਹਿਬ ਜਲੰਧਰ ਤੇ ਸਾਡਾ ਫੋਨ ਨੰਬਰ ਹੈ 9814500046 ਐਂਡ ਦਾ ਅਦਰ ਨੰਬਰ ਇਜ਼ 9041464646। ਤੇ ਇੱਕ ਚੀਜ਼ ਹੋਰ ਛੋਟੀ ਜਿਹੀ ਕਰਾਂਗੇ ਕਿ ਆਪਣੇ ਕੋਲ 20 ਇੰਚ ਦੀ ਵੈਰਾਈਟੀ ਕਿਹੜੀ ਕਿਹੜੀ ਹੈ ਤੇ ਆਪਾਂ ਇੱਕ ਵਾਰ ਉਹ ਝਲਕ ਮਰਵਾ ਦਈਏ ਹਲਕੀ ਜੀ। ਜਰੂਰ ਜਰੂਰ ਮੈਂ ਦਿਖਾਉਣਾ ਤੁਹਾਨੂੰ। ਇੱਧਰ ਵੀ ਦੇਖ ਸਕਦੇ ਹੋ ਤੁਸੀਂ ਤੇ ਪਿੱਛੇ ਵੀ ਆਪਣੇ ਕੋਲ ਆਪਸ਼ਨਸ ਲੱਗੀਆਂ ਤੇ ਠੀਕ ਹੈ ਤੇ ਵੀ ਆ ਜਾਓ ਫਰੰਟ ਤੇ ਚੱਲਦੇ ਆ ਬਾਕੀ ਤੇ ਜਲਦੀ ਅਗਰ ਤੁਹਾਨੂੰ ਸਾਰਿਆਂ ਨੂੰ ਵੀਡੀਓਜ਼ ਦਾ ਸਾਰਾ 20 ਇੰਚ ਦਾ ਸਾਡਾ ਸੈਕਸ਼ਨ ਹੈ ਜੀ। ਇਹ ਜੀ ਟੂ ਜਿਹੜਾ ਦੇਖ ਸਕਦੇ ਹੋ 20 ਇੰਚ ਦਾ ਸਾਰਾ ਸੈਗਮੈਂਟ ਲੱਗਾ ਠੀਕ ਹੈ ਇਹ ਦੇਖ ਸਕਦੇ ਹੋ ਤੁਸੀਂ। ਤੇ ਭਾਜੀ ਇੱਕ ਚੀਜ਼ ਹੋਰ ਯਾਰ ਜਲਦੀ ਕਮੈਂਟ ਸਾਰੇ ਜਾਣੇ ਕਰਦੇ ਆ ਤੇ ਆਪਾਂ ਸ਼ਾਪ ਦੀ ਟੋਟਲ ਇੱਕ ਓਵਰਵਿਊ ਵੀਡੀਓ ਲੈ ਕੇ ਆਵਾਂਗੇ। ਹਾਂਜੀ ਬਿਲਕੁਲ ਜੀ ਬਿਲਕੁਲ ਸਰ। ਸਹੀ ਗੱਲ ਹੈ? ਹਾਂਜੀ ਬਿਲਕੁਲ ਸਰ। ਤੇ ਇਹ ਚੀਜ਼ ਜ਼ਰੂਰ ਕਰਾਂਗੇ ਤੇ ਬਾਕੀ ਵੀਡੀਓ ਅੱਛੀ ਲੱਗੀ ਹੋਵੇ ਪਲੀਜ਼ ਲਾਈਕ ਸ਼ੇਅਰ ਕਮੈਂਟ ਤੇ ਭਾਈ ਮੇਰੇ ਨਾਲ ਨੇ ਤੇ ਮਿਲਦੇ ਆਂ ਟਿਲ ਦੈਨ ਬਾਏ ਨੈਕਸਟ ਵੀਡੀਓ ਤੇ। ਤੇ ਬਾਕੀ ਭਾਈ ਨੂੰ ਕੰਟੈਕਟ ਕਰਨ ਲਈ ਤੁਸੀਂ ਨੰਬਰ ਵੀਡੀਓ 'ਚ ਫਲੈਸ਼ ਹੁੰਦਾ ਡਿਸਕ੍ਰਿਪਸ਼ਨ 'ਚ ਐਡਰੈਸ ਤੇ ਫੋਨ ਨੰਬਰ ਦੋਨੋਂ ਆ ਕਰ ਸਕਦੇ ਹੋ। ਮਿਲਦੇ ਆਂ। ਥੈਂਕ ਯੂ।